किधर नू की यार, मुंडे दी बर्थडे पार्टी है ते जा रहे हैं उदी पार्टी ते। मैं नहीं, ये वैसे केड़ियां रो रोई बर्थडे पार्टियां, तुसी परसों भी बर्थडे पार्टी थे, कल भी बर्थडे पार्टी थे, आज फिर बर्थडे पार्टी थे। बिल्लू जी, मैं तुहानू कही नहीं है, थोड़ा ज्यादा हो रहा है। मेरा नहीं वध हो रहा, वध तेरा हो रहा, जेड़ी तेरी टोका टाकी बहुत हो गई है यार। जे बर्थडे पार्टी आई है ते फिर मैं जाऊंगा ही ना बर्थडे पार्टी ते। हद हुंदी है, गल गल ते टोका टाकी, गल गल ते टोका टाकी। तू कहना की चाहनी है, तू मेनू ओ कह। मैं तुहानू ए कहना चाहनी आ कि आ बर्थडे पार्टियां तो वेले होके ना थोड़ा घर च भी ध्यान दे लो। घर च भी थोड़ी जनानी, थोड़ा बच्चा, थोड़ी मां हैगी है। रोज 8 बजे छुट्टी करके तुसी घरे आने हो, 8:30 बजे तैयार होके तुसी पार्टियां चल जाने हो, फिर 12-12 बजे तक घरे नहीं मुड़दे। बिल्लू जी, मुंडा वड्डा हो रहा, उन्हू स्कूल पाना है कि सारी उम्र बस आप शराबा च पैसे उजाड़ने हैं। यार मैं कमाना ते मैं उड़ाना, ठीक है। मुंडा कदों स्कूल पाना कदों नहीं, ये भी मेनू ही पता है। तू आपदा भाषण आपदे कोल रख, मेनू फालतू का गुस्सा ना चढ़ाया। इस टाइम जो जनानी सही गल ही समझावे उदो तुहानू भाषण ही लगता है। मैं ही बड़ी पई है तुहाडे च तां। यार जो स्कूल मुंडे नू पाना ना, जे पैसे ना भी होए ना तां वी मेनू मेरे यारा दोस्तां दे माण है, उन्होंने मिंट च कट के मेनू पैसे देने ते मेरा हल हो जाना है। आ जिन्हां ते ज्यादा माण करदे हो ना, आ मौके ते जदों लोड़ पई ना उन्हां ने ही नहीं खड़ना। आए वड्डे यारां दोस्तां दी हिमायती। हुण हो गई तेरी बकवास खत्म। यार जे तेनू कोई पैसा टका कोई चीज चाहिए तो तू ले लै, ऐवें कदे कड़प कड़प के अपना खून भी साड़ दिया, नाले मैनू भी गुस्सा चढ़ानी है। अगे मैं पार्टी तो लेट हो रहा, तेरी बहस बसैया नहीं मुकदी पई। यार सब कुछ पैसा ही नहीं हुंदा, फैमिली भी कुछ बंदे लई मैटर करदी है। जाओ यार तुसी, तुहाडे नाल तां बहस नाल ही खून साड़न वाला काम। अज हुंदी है यार, एक तो जनानी को चाहिए चीज समझावे, या फालतू गल्लां लगन लग जांदी, या भाषण लगन लग जांदा। शान कीता पिया इन्होंने। हाय हाय, ऐ रसोई च खड़ी कल्ली क्यों कल्पी जांदी है? ए बबली उरिया। हां जी मम्मी आई। हां जी मम्मी। की गल होया पुत, कल्ली रसोई दे विच बुड़बुड़ करी जानी है? बिल्लू भी हुणे उपरों आया, ओ भी बुड़बुड़ करदा गया, उपर तुहाडे च लड़ाई हो रही सीगी। मम्मी लड़ाई कादी, चज दी गल समझानी आ ते इन्हां नूं मैं बुरी लगन लग जानी आ। होया की है मैनूं तां दस। मम्मी होना की है, ना मंगलवार देखदे, ना वीरवार देखदे, ना शनिवार देखदे, रोज राती 12-12 बजे वड़दे पए आ शराबा पी पी के। मुंडा का वड्डा हुंदा पिया, उहदे ते की असर पैणा? 12-12 बजे शराब पी के? हां जी मम्मी। ना तूं मैनूं पहले क्यों नहीं दस्सिया? मम्मी किन्नी वारी तुहानूं दस्सण दी कोशिश कीती है, पर की करां, इन्हां दी इक्को ही धमकी भी मम्मी ने जे कुछ दसिया ना तो तेनू चक के घरों बाहर मारूंगा। हाँ घर है प्यो दा ना जेड़ा तेनू चक के बाहर मारेगा, आ लैन दे जरा इहनू, मैं दसदी आ। मम्मी हुण इहनां ने 12 बजे आना, नाले शराब पीती होनी है, हुण ना कोई गल करियो, जेड़ी गल करनी है सवेरे करियो आराम नाल। शराब कदों तो पी रहा, तू मैनू दसिया क्यों नहीं? मम्मी पता नहीं केड़े नवें नवें इन्हां नूं मुंडे मिले ने पार्टियां करन नूं, कदे किसे दी बर्थडे पार्टी ते कदे कुछ। मैनूं तां इह डर है वी इह अपने जेब चों पैसे कढ के पार्टियां करदे ने कि उह इन्हां नूं खलांदे पलांदे ने। उपर तां मैनूं मम्मी धमका के रखदे ने, मैं तां नहीं बोलदी सी। मम्मी बस जदों मैं इन्हां नूं कुछ समझानी आ ना, मैनूं कहोगे तूं दस तैनूं किन्ने पैसे चाहीदे, तूं दस किन्ने पैसे चाहीदे, बस मम्मी नूं ना कुछ दसी। हाय हाय, मुंडा केड़े कम्मी पै गया, इन्ने इन्ने पैसे उजाड़ के आंदा है। तू बबली एक काम कर। हां जी मम्मी, दसो केड़ा काम? ये मैं कुछ कहनी आ तां वी उहने तेरे पिछे पैणा है, कहिंदी एदा नहीं एदा चूड़ी टैट करदे आ, मैं तेनू हल दसदी आ। हल? दसो मम्मी की है हल? ਸਿਰ ਬੜਾ ਦੁਖੀ ਜਾਂਦਾ ਯਾਰ। ਘੱਟ ਡੱਫ ਲੈਣੀ ਸੀਗੀ, ਰਾਤ ਹਿਲਦੇ ਡੁਲਦੇ ਤਾਂ ਆਏ ਹੋ,
ਮੋਟਰਸਾਈਕਲ ਵੀ ਨਾਲ ਦੇ ਮੁੰਡੇ ਨੂੰ ਬੁਲਾ ਕੇ ਤਾਂ ਅੰਦਰ ਕਰਾਇਆ। ਉਹ ਤੂੰ ਫੇਰ ਸਿਰ ਸਿਰ ਸ਼ੁਰੂ ਹੋ ਗਈਆਂ ਯਾਰ, ਪਾਗਲ ਜੀ ਨਾ ਹੋਵੇ ਯਾਰ। ਸਿਰ ਸਿਰ ਨਾ ਆਪਣਾ ਤੇ ਮੇਰੇ ਮੂਡ ਵੀ ਮਾਂ ਭੈਣ ਨਾਲ ਇੱਕ ਕਰੋ। ਉੱਠੋ ਤੇ ਤਿਆਰ ਹੋਵੋ, ਕੰਮ ਤੇ ਜਾਓ, ਮੈਂ ਫਟਾਫਟ ਰੋਟੀ ਬਣਾਵਾਂ। ਯਾਰ ਕੰਮ ਤੇ ਕੰਮ ਤੇ ਤਾਂ ਨਹੀਂ ਜਾਣਾ ਅੱਜ, ਮੈਂ ਤੂੰ ਰੋਟੀ ਰਹਿਣ ਦੇ ਬਣਾਉਣ ਨੂੰ। ਕਿਉਂ ਨਹੀਂ ਜਾਣਾ ਅੱਜ ਫੇਰ ਕੰਮ ਤੇ? ਉਹ ਯਾਰ ਰਾਤ ਪਾਰਟੀ ਤੇ ਘੋਰੂ ਯਾਰ ਜੋ ਸੀਗਾ ਉਹਦੀ ਅੱਜ ਦੁਪਹਿਰੇ ਕੋਈ ਨਾ ਪਾਰਟੀ ਹੈਗੀ, ਉਹਦਾ ਵੀ ਬਰਥਡੇ ਆ, ਉਹ ਕਹਿੰਦਾ ਮੈਂ ਦਿਨੇ ਦਿਨੇ ਹੀ ਕਰ ਦੇਣੀ ਪਾਰਟੀ, ਤਾਂ ਉੱਥੇ ਜਾਣਾ ਫਿਰ ਮੈਂ। ਯਾਰ ਹੱਦ ਆ, ਪਾਰਟੀਆਂ ਤੇ ਪੈਸੇ ਤਾਂ ਖਰਾਬ ਕਰਦੇ ਹੀ ਕਰਦੇ ਸੀ, ਹੁਣ ਕੰਮ ਤੋਂ ਛੁੱਟੀਆਂ ਵੀ ਕਰੂੰਗੇ। ਪਤਾ ਨਹੀਂ ਕਿਹੜੇ ਚੱਕਰਾਂ 'ਚ ਤੁਸੀਂ ਘੁੰਮਦੇ ਪਏ ਹੋ। ਚਲ ਛੱਡੋ, ਮੈਨੂੰ ਨਾ ਕਰਵਾਓ ਸਿਰ ਸਿਰੇ, ਮੈਨੂੰ 4,000 ਰੁਪਇਆ ਦਿਓ। ਮੈਂ ਔਨਲਾਈਨ ਸੂਟ ਪਸੰਦ ਕੀਤਾ ਹੋਇਆ, ਮੈਂ ਲੈਣਾ ਆ। ਲੈ ਆ ਕੀਤੀ ਨਾ ਗੱਲ, ਉਹ ਪਰਸ ਪਿਆ ਉਹ 'ਚੋਂ ਕੱਢ ਲੈ ਯਾਰ 4,000 ਰੁਪਏ, ਤੈਨੂੰ ਕਦੇ ਨਾ ਕੀਤੀ ਹੈ। ਖਾ ਪੀ ਐਸ਼ ਕਰ ਯਾਰ, ਕੜਪ ਕੜਪ ਕੇ ਕੀ ਹੋ ਜੂਗਾ ਤੂੰ ਆਪ ਦੱਸ। ਹਾਂ ਹਾਂ ਭੈਣੇ, ਕੋਈ ਕੋਈ ਗੱਲ ਨਹੀਂ ਭੈਣੇ, ਮੈਂ ਸਵੇਰ ਤੱਕ ਹੱਲ ਕਰਕੇ ਨਾ ਤੈਨੂੰ ਤੇਰੇ ਘਰੇ ਪੈਸੇ ਫੜਾ ਕੇ ਜਾਊਂਗਾ। ਠੀਕ ਠੀਕ ਹੈ ਭੈਣੇ, ਠੀਕ। ਕੀ ਹੋ ਗਿਆ ਬਿੱਲੂ ਜੀ? ਕੁਛ ਨਹੀਂ ਯਾਰ, ਆਰਤੀ ਦਾ ਫੋਨ ਆਇਆ, ਕਹਿੰਦੀ ਵੀ ਤੇਰੇ ਜੀਜੇ ਦਾ ਇਹ ਮਹੀਨੇ ਕੰਮ ਨਹੀਂ ਹੈਗਾ ਤੇ ਮੈਨੂੰ 5,000 ਸਵੇਰੇ ਫੜਾ ਕੇ ਜਾਈ, ਅਸੀਂ ਕਮੇਟੀ ਦੇਣੀ ਹੈ ਤੇ ਅਗਲੇ ਮਹੀਨੇ ਲੈ ਲਈ। ਤੇ ਫਿਰ ਦੇ ਦਿਓ ਹੁਣ, ਫਿਰ ਕੋਲ ਤਾਂ ਪੈਸੇ ਨਹੀਂ ਨਾ ਹੈਗੇ। ਤੇ ਕਿੱਥੇ ਗਏ ਤੁਹਾਡੇ ਸਾਰੇ ਪੈਸੇ? ਉਹ ਯਾਰ ਪਾਰਟੀ ਪੁਲਟੀ ਜਿਹੜੀ ਕਰਦਾ ਸੀਗਾ ਉੱਥੇ, ਫਿਰ ਆਹ ਮਹੀਨੇ ਤਨਖਾਹ ਸਾਰੀ ਲੱਗ ਗਈ, ਹੁਣ ਅਗਲੇ ਮਹੀਨੇ ਤਨਖਾਹ ਆਊਗੀ, ਹੁਣ ਅਗਲੇ ਮਹੀਨੇ ਕਰੂੰਗਾ, ਹੁਣ ਤਾਂ ਮੇਰੇ ਕੋਲ 1,000-2,000 ਖਰਚਾ ਹੀ ਹੈ ਬਸ। ਅੱਛਾ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਜਿਹੜੀਆਂ ਪਾਰਟੀਆਂ ਕਰਦੇ ਸੀ ਤੁਸੀਂ ਆਪਣੇ ਪੈਸਿਆਂ ਨਾਲ ਕਰਦੇ ਸੀਗੇ, ਤੁਹਾਡੇ ਦੋਸਤ ਯਾਰ ਕੋਈ ਪੈਸੇ ਨਹੀਂ ਸੀ ਖਰਚਦਾ। ਹੁਣ ਮੇਰੀ ਗੱਲ ਸੁਣੋ, ਫੋਨ ਚੱਕੋ ਤੇ ਆਪਣੇ ਦੋਸਤ ਯਾਰ ਕੋਲੋਂ ਮੰਗੋ ਪੈਸੇ। ਉਹ ਯਾਰ ਉਹਨਾਂ ਨੇ ਕਿੱਥੋਂ ਪੈਸੇ ਦੇਣੇ ਆ, ਉਹ ਤਾਂ ਵਿਚਾਰੇ ਆਪ ਹੀ ਪੂਰਾ ਸੂਰਾ ਕਰਦੇ ਨੇ। ਹਾਂ ਹੁਣ ਉਹ ਵਿਚਾਰੇ ਹੋ ਗਏ, ਮੈਂ ਤੈਨੂੰ ਸਮਝਾਇਆ ਵੀ ਸੀਗਾ ਵੀ ਆਪਣੀ ਲੋੜ ਤੇ ਕਿਸੇ ਨੇ ਨੀ ਖੜਨਾ ਹੈਗਾ। ਉਹਨੇ ਕੁੜੀ ਨੇ ਪਹਿਲੀ ਵਾਰੀ ਪੈਸੇ ਮੰਗੇ ਆ, ਚਾਹੇ ਕਮੇਟੀ ਵਾਸਤੇ ਚਾਹੇ ਜਿੱਦਾਂ ਮਰਜ਼ੀ ਆ, ਉਹਨੂੰ ਕਰਕੇ ਦਿਓ। ਜੇ ਤੁਹਾਡੇ ਕੋਲ 1,000-2,000 ਰੁਪਇਆ ਹੈਗਾ ਨਾ, ਮੇਰੇ ਕੋਲੋਂ ਪੈਸੇ 4,000 ਰੁਪਇਆ, ਉਹਨੂੰ ਕੁੜੀ ਨੂੰ ਸਵੇਰੇ ਪੈਸੇ ਦਿਓ। ਤੇਰੇ ਕੋਲ 4,000? ਉਹ ਕਿੱਥੋਂ ਆਇਆ? ਉਹ ਤਾਂ ਬਸ ਮੰਮੀ ਨੇ ਟਾਈਮ ਤੇ ਅੱਖਾਂ ਖੋਲਤੀਆਂ ਮੇਰੀਆਂ। ਹੁਣ ਜਦੋਂ ਹੀ ਬਬਲੀ ਪਾਰਟੀ ਤੇ ਜਾਊਗਾ ਨਾ, ਤਾਂ ਤੂੰ ਇਹਨੂੰ ਕਹੀ ਮੈਨੂੰ 3,000 ਰੁਪਏ ਦੇ ਮੈਂ ਆਹ ਲੈਣਾ, ਮੈਨੂੰ 2,000 ਰੁਪਏ ਦੇ ਮੈਂ ਆਹ ਲੈਣਾ, ਤੇ ਮੈਨੂੰ 5,000 ਰੁਪਏ ਦੇ ਮੈਂ ਆਹ ਲੈਣਾ। ਮੰਮੀ ਇਹਦੇ ਨਾਲ ਕੀ ਹੋਊਗਾ? ਓਹੋ, ਉਹ ਪੈਸੇ ਨਾ ਬਬਲੀ ਪੁੱਤ ਤੂੰ ਆਪਣੇ ਕੋਲ ਨਾ ਸਾਂਭ ਕੇ ਰੱਖੀ, ਜਿਸ ਟਾਈਮ ਕਦੇ ਇਹਦੇ ਉੱਤੇ ਔਖਾ ਟਾਈਮ ਆਇਆ ਉਹ ਤੂੰ ਕੱਢ ਕੇ ਇਹਨੂੰ ਦੇਵੇਂਗੀ ਨਾ, ਤੇ ਦੇਖੀ ਇਹਨੂੰ ਅਕਲ ਆਉਂਦੀ। ਮੰਮੀ ਉਹੀ ਹੋਇਆ ਜਿਹੜੀ ਗੱਲ ਦਾ ਡਰ ਸੀਗਾ। ਕੀ ਹੋਇਆ? ਆਰਤੀ ਭੈਣ ਦਾ ਫੋਨ ਆਇਆ ਸੀ ਤੇ ਉਹਨੂੰ 5,000 ਰੁਪਇਆ ਚਾਹੀਦਾ ਸੀ, ਤੇ ਹੁਣ ਜੇਬ 'ਚ 1,000 ਰੁਪਇਆ ਲੈ ਕੇ ਭੁੜਕਦੇ ਪਏ ਨੇ। ਇੱਧਰ ਉੱਧਰ ਪਾਰਟੀਆਂ 'ਚ ਉਡਾਤੇ ਹੋਣੇ ਯਾਰ ਦੋਸਤਾਂ ਨਾਲ, ਹੋਰ ਕੀ। ਹੁਣ ਕਹਿੰਦੇ ਮੇਰੇ ਕੋਲ ਜੇਬ 'ਚ 1,000 ਰੁਪਇਆ ਤੇ ਮੈਨੂੰ ਤੁਸੀਂ ਜਿੱਦਾਂ ਸਮਝਾਇਆ ਸੀ ਨਾ, ਤੇ ਮੈਂ ਉੱਦਾਂ ਹੀ ਕੀਤਾ। ਮੇਰੇ ਕੋਲ 4,000 ਰੁਪਇਆ ਸੀ ਜਿਹੜਾ ਇਹਨਾਂ ਨੇ ਮੈਨੂੰ ਸੂਟ ਵਾਸਤੇ ਦਿੱਤਾ ਸੀ, 1,000 ਰੁਪਇਆ ਮੈਂ ਇਹਨਾਂ ਦੀ ਜੇਬ 'ਚੋਂ ਕਢਾ ਕੇ, ਮੈਂ ਕਿਹਾ ਕੁੜੀ ਨੇ ਪਹਿਲੀ ਵਾਰੀ ਮੰਗੇ ਆ ਤੇ ਤੁਸੀਂ 5,000 ਰੁਪਇਆ ਉਹਨੂੰ ਦਿਓ ਪਹਿਲਾਂ। ਹਾਂ ਦੇਣੇ ਚਾਹੀਦੇ ਨੇ। ਮੈਂ ਤੈਨੂੰ ਕਿਹਾ ਸੀ ਨਾ ਇਹਨੂੰ ਅਕਲ ਵੀ ਉਦੋਂ ਆਉਣੀ ਜਦੋਂ ਇਹਦੇ ਤੇ ਕੋਈ ਔਖਾ ਟਾਈਮ ਆਏਗਾ। ਇਸ ਤੋਂ ਔਖਾ ਟਾਈਮ ਮੰਮੀ ਹੋਰ ਕੀ ਹੋਣਾ? ਭੈਣ ਨੇ ਪਹਿਲੀ ਵਾਰੀ ਮਦਦ ਮੰਗੀ ਹੈ ਤੇ ਆਪਾਂ ਉਹਦੀ ਮਦਦ ਨਾ ਕਰ ਸਕੀਏ। ਬਾਕੀ ਜਦੋਂ ਫੋਨ ਆਇਆ ਨਾ, ਮੈਂ ਇਹਨਾਂ ਦੇ ਚਿਹਰੇ ਦੇ ਹਾਵ ਭਾਵ ਦੇਖ ਲਏ ਸੀਗੇ। ਤੁਸੀਂ ਸਹੀ ਕਿਹਾ ਸੀਗਾ, ਔਖਾ ਟਾਈਮ ਆਊਗਾ ਫੇਰ ਪਤਾ ਲੱਗੂਗਾ। ਹੁਣ ਆਪੇ ਹੀ ਜ਼ਿੰਮੇਦਾਰੀ ਦੇ ਨਾਲ ਪੈਸੇ ਹੁਣ ਸਵੇਰੇ ਦੇ ਕੇ ਆਣਗੇ ਤੇ ਆ ਪਾਰਟੀਆਂ ਤੇ ਵੀ ਘੱਟ ਜਾਣਗੇ ਤੇ ਖਰਚੇ ਵੀ ਹੁਣ ਘੱਟ ਕਰਨਗੇ। ਤੇ ਥੈਂਕ ਯੂ ਮੰਮੀ, ਤੁਸੀਂ ਮੈਨੂੰ ਟਾਈਮ ਤੇ ਮਤ ਦੇਤੀ ਤੇ ਮੈਂ ਗਾਂ ਤੋਂ ਇਦਾਂ ਅਕਲ ਨਾਲ ਕੰਮ ਕਰਿਆ ਕਰੂੰਗੀ। ਮੈਂ ਉਹਨਾਂ ਮਾਵਾਂ ਨੂੰ ਰਿਕੁਐਸਟ ਕਰਦਾ ਕਿ ਅਗਰ ਉਹਨਾਂ ਦਾ ਪੁੱਤ ਕੋਈ ਗਲਤ ਕੰਮ ਪੈ ਗਿਆ ਤਾਂ ਆਪਣੀ ਨੂੰਹ ਨਾਲ ਮਿਲ ਕੇ ਉਸ ਚੀਜ਼ ਦਾ ਹੱਲ ਕੱਢਣ, ਨਾ ਕਿ ਆਪਣੀ ਨੂੰਹ ਨੂੰ ਦੋਸ਼ ਦੇਣ ਕਿ ਤੇਰੇ ਕਰਕੇ ਮੇਰਾ ਮੁੰਡਾ ਵਿਗੜਿਆ, ਤੇਰੇ ਕਰਕੇ। ਬਾਕੀ ਵੀਡੀਓ ਕਿਵੇਂ ਦੀ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਅਤੇ ਸ਼ੇਅਰ ਵਾਲੀ ਹਨੇਰੀ ਬੰਨ੍ਹ ਕੇ ਰੱਖਿਓ ਜਿੱਦਾਂ ਬਾਕੀ ਵੀਡੀਓ ਦੀ ਬੰਨ੍ਹੀ ਹੋਈ ਹੈ। ਧੰਨਵਾਦ।